प्यारे दोस्तों, पुरखलूस आदाब। मैं विम्पी सिद्धू लेके आई हाँ अमृता प्रीतम दी स्वै जीवनी रस्सी दी टैक्ट। पहला भाग तुसी मान चुके हो ते दूसरे भाग तहत आओ अगे वधदे हाँ। 31 जुलाई 1930 मसां 11 वरिया दी सां जदों अचानक एक दिन माँ बीमार हो गई। बीमारी कोई हफ्ता भर लंबी हुई सी। जदों मैं वेख्या माँ दी मंजी दुआले बैठे हुए सबना दे मूँह घबराए हुए सन। मेरी बिन्ना कित्थे वे आखदे ने एक बार मेरी माँ ने पूछा सी। ते जदों माँ दी सहेली प्रीतम कौर मेरा हाथ फड़ के मैनू माँ दे कोल लै गई। माँ नूं सुरत कोई नहीं सी। तू रब दा नां लैगा खौरे उहदे मन च कोई मेर पै जाए वह बालां दा आख्या नहीं मोड़दा। मेरी माँ दी सहेली मेरी मासी ने मैनू आख्या सी। माँ दी मंजी कोल खलोत्या मेरे पैर पत्थर हो गए सन। मैनू कईआं वरिआं तों रब नाल ध्यान जोड़न दी आदत सी ते हुण जदों एक सवाल भी मेरे सामने सी ध्यान जोड़ना कोई औखा नहीं सी। मैं पता नहीं किन्ना चिर ध्यान जोड़ी रखिया ते रब नूं आख्या मेरी माँ नूं ना मारी। माँ दी मंजी तों हुण माँ दी पीड़ नाल करांदी आवाज़ नहीं सी आ रही पर दुआले बैठे होयां च एक भौजली जी पै गई सी। मैनूं जापदा रहा एवें सारे घबरांदे पए ने हुण माँ नूं पीड़ नहीं हो रही। मैं रब नूं अपनी गल आख लई ऐ ओह बालां दा आख्या नहीं मोड़दा। फिर माँ दियां चीकां दी आवाज़ ना आई पर सारे घर दियां चीकां निकल गईयां। मेरी माँ मर गई सी। उस दिन मेरे मन च एक रोह बल पिया रब किसी दी नहीं सुनदा बालां दी भी नहीं। ये वो दिन सी जिस दिन तो बाद मैं अपना वरियां दा नेम छड़ दिता। पिता जी दी आग्या कठोर हुंदी सी पर मेरी जिद ने उन्हां दे नाल टक्कर लै लई। रब कोई नहीं हुंदा इंज नहीं आखीदा क्यों वो गुस्से हो जांदा है ते हो जावे फिर मैनूं पता है रब कोई नहीं हुंदा। तैनूं किस तरह पता है जे वो हुंदा तां मेरी गल ना सुनदा। तू उहनूं आख्या सी मैं उहनूं आख्या सी मेरी माँ नूं ना मारी। तू उहनूं कदों वेख्या सी वो दिसदा थोड़ा ही है पर उन्हें सुनदा भी नहीं। पूजा पाठ वास्ते पिता जी दी आग्या अपनी थां उत्ते अड़ी हुई सी ते मेरी जिद अपनी थां उत्ते। कदी उन्हां दा गुस्सा वधेरा ही बल पैंदा ते उह मैनूं चौकड़ी मरवा के बिठा दिंदे सन। 10 मिनट अखां मीट के रब नूं चितार। बाहर जदों जिस्मानी तौर पर मेरी बालड़ी उम्र उन्हां दे पिता हक नाल टक्कर ना लै सकदी मैं चौकड़ी मार के बैठ जाती अखां भी मीट लैंदी पर अपनी हार नूं अपने मन दा रोह बना लैंदी। हुण अखां मीट के जे मैं रब नूं ना जितारा तो मेरा की कर लैणगे। जिस रब ने मेरी उह गलती सुनी मैं उहनूं उह गल भी नहीं आखणी उहदा रूप भी नहीं सोचणा। हुण मैं अखां मीट के अपने राजन दा मूँह सोचांगी। वो मेरे सुपने च खेड़ता है वो मेरे गीत सुनता है वो कागज़ लेके मेरी तस्वीर बनांदा है। बस उसे नूं सोचांगी उसे नूं। इहो दिन सन जिन्हां तों पिछों मैं कई दिन नहीं कई महीने कई वरे दो सुपने च गुजार दिते। रोज़ रात नूं मेरे कोल आउणा इन्हां सुपनिआं दा नेम बन गया। हुण आल जाए स्याल जाए इन्हां ने वाह लगदे कदी नागा ना पाया। एक सुपना सी कि एक वड्डा सारा किला हुंदा ते लोक मैनूं उस किले च डक दिंदे अंदरों दरवाज़ा कोई ना लभदा। मैं किले दीआं दीवारां नूं उंगलां नाल टोंदी रहिंदी पर पत्थर दीआं कंधां दा कोई थां नहीं सी पंगरदा। सारा किला फोल फोल जदों कोई दरवाज़ा ना लभदा मैं सारा जोर ला के उड्डन की कोशिश करन लग पैंदी।
ਮੇਰੀਆਂ ਬਾਹਾਂ ਦਾ ਇੰਨਾ ਜ਼ੋਰ ਲੱਗਦਾ, ਇੰਨਾ ਜ਼ੋਰ ਕਿ ਮੈਨੂੰ ਸਾਹ ਚੜ੍ਹ ਜਾਂਦਾ। ਫਿਰ ਮੈਂ ਵੇਖਦੀ ਮੇਰੇ ਪੈਰ ਜ਼ਮੀਨ ਤੋਂ ਉਤਾਂਹ ਵੱਲ ਉੱਠਣ ਲੱਗ ਪੈਂਦੇ। ਮੈਂ ਉਤਾਂਹ ਹੁੰਦੀ ਜਾਂਦੀ ਹੋਰ ਉਤਾਂਹ, ਅਤੇ ਫਿਰ ਕਿਲੇ ਦੀ ਦੀਵਾਰ ਤੋਂ ਵੀ ਉੱਚੀ ਹੋ ਜਾਂਦੀ, ਸਾਹਮਣੇ ਅਸਮਾਨ ਆ ਜਾਂਦਾ। ਉੱਤੋਂ ਮੈਂ ਹੇਠਾਂ ਨਜ਼ਰ ਮਾਰਦੀ, ਕਿਲੇ ਦਾ ਪਹਿਰਾ ਦੇਣ ਵਾਲੇ ਲੋਕ ਘਾਬਰੇ ਹੁੰਦੇ, ਗੁੱਸੇ ਨਾਲ ਬਾਹਾਂ ਉਲਾਰਦੇ ਹੁੰਦੇ, ਪਰ ਮੇਰੇ ਤੱਕ ਕਿਸੇ ਦਾ ਹੱਥ ਨਾ ਪਹੁੰਚ ਸਕਦਾ। ਅਤੇ ਦੂਸਰਾ ਸੁਪਨਾ ਸੀ ਲੋਕਾਂ ਦੀ ਇੱਕ ਭੀੜ ਮੇਰੇ ਪਿੱਛੇ ਹੁੰਦੀ। ਮੈਂ ਪੈਰਾਂ ਦੇ ਸਾਰੇ ਜ਼ੋਰ ਨਾਲ ਦੌੜਦੀ, ਲੋਕ ਮੇਰੇ ਪਿੱਛੇ ਪਿੱਛੇ ਦੌੜਦੇ, ਵਿੱਥ ਘੱਟਦੀ ਜਾਂਦੀ ਅਤੇ ਮੇਰੀ ਘਬਰਾਹਟ ਵੱਧਦੀ ਜਾਂਦੀ। ਮੈਂ ਹੋਰ ਜ਼ੋਰ ਲਾਉਂਦੀ, ਹੋਰ ਜ਼ੋਰ, ਅਤੇ ਸਾਹਮਣੇ ਦਰਿਆ ਆ ਜਾਂਦਾ। ਮੇਰੇ ਪਿੱਛੇ ਆਉਂਦੀ ਲੋਕਾਂ ਦੀ ਭੀੜ 'ਚ ਖੁਸ਼ੀ ਖਿਲਰ ਜਾਂਦੀ। ਹੁਣ ਅੱਗੋਂ ਕਿੱਥੇ ਜਾਏਗੀ? ਅੱਗੇ ਕੋਈ ਰਾਹ ਨਹੀਂ, ਅੱਗੇ ਦਰਿਆ ਵਗਦਾ ਏ। ਅਤੇ ਮੈਂ ਦਰਿਆ ਉੱਤੇ ਤੁਰਨ ਲੱਗ ਪੈਂਦੀ। ਪਾਣੀ ਵਗਦਾ ਜਾਂਦਾ, ਪਰ ਜਿਵੇਂ ਉਹਦੇ ਵਿੱਚ ਧਰਤੀ ਵਾਲਾ ਆਸਰਾ ਆ ਜਾਂਦਾ। ਧਰਤੀ ਸਗੋਂ ਪੈਰਾਂ ਨੂੰ ਪੀੜੀ ਲੱਗਦੀ ਹੈ, ਪਾਣੀ ਕੂਲਾ ਲੱਗਦਾ, ਅਤੇ ਮੈਂ ਤੁਰਦੀ ਜਾਂਦੀ। ਸਾਰੀ ਭੀੜ ਕੰਢੇ ਉੱਤੇ ਰੁਕ ਜਾਂਦੀ, ਕੋਈ ਪਾਣੀ 'ਚ ਪੈਰ ਨਾ ਪਾਉਂਦਾ, ਅਤੇ ਜੇ ਕੋਈ ਪਾਉਂਦਾ ਤਾਂ ਡੁੱਬ ਜਾਂਦਾ। ਅਤੇ ਕੰਢੇ ਉੱਤੇ ਖਲੋਤੇ ਹੋਏ ਲੋਕ ਘੂਰੀਆਂ ਵੱਟਦੇ, ਵੱਟ ਖਾਂਦੇ, ਪਰ ਕਿਸੇ ਦਾ ਹੱਥ ਮੇਰੇ ਤੱਕ ਨਾ ਪਹੁੰਚ ਸਕਦਾ। ਅੱਗੇ ਵੱਧਦਿਆਂ ਤਕਦੀਰੀ ਸੁਪਨਾ ਤਹਿਤ ਅੰਮ੍ਰਿਤਾ ਕੀ ਕਹਿੰਦੀ ਹੈ, ਆਓ ਸੁਣੀਏ। ਮੈਂ ਆਪਣੇ ਪਿਤਾ ਨੂੰ ਦਾਰਜੀ ਬੁਲਾਉਂਦੀ ਸਾਂ। ਮਾਂ ਜਦੋਂ ਨਹੀਂ ਸੀ ਰਹੀ, ਉਹਨਾਂ ਦਾ ਇੱਕੋ ਸੁਪਨਾ ਬਣ ਗਿਆ ਸੀ ਕਿ ਮੈਂ ਨਜ਼ਮਾਂ ਲਿਖਾਂ। ਕਾਫੀਆ ਰਦੀਪ ਸਮਝਾ ਕੇ ਮੈਨੂੰ ਨਜ਼ਮ ਲਿਖਣ ਲਈ ਆਖਦੇ, ਤਾਂ ਮੈਂ ਆਪਣੇ ਅਣਜਾਣੇ ਜਿਹੇ ਮਨ ਨਾਲ ਕਾਫੀ ਜੋੜ ਦਿੰਦੀ। ਉਹ ਆਪ ਰਾਤ ਭਰ ਲਿਖਦੇ ਅਤੇ ਦਿਨੇ ਸੌਂ ਜਾਂਦੇ, ਅਤੇ ਮੈਂ ਘਰ ਦੀਆਂ ਕਿਤਾਬਾਂ 'ਚ ਇੱਕ ਕਿਤਾਬ ਵਾਂਗ ਪਈ ਰਹਿੰਦੀ ਜਿਹਦੇ ਵਰਕੇ ਖਾਲੀ ਸਨ। ਇੱਕ ਰਾਤ ਵੇਖਿਆ ਮੈਂ ਕਿਸੇ ਜੰਗਲ 'ਚ ਹਾਂ, ਅਸਲੋਂ ਇਕੱਲੇ। ਉੱਥੇ 5 ਸ਼ੇਰ ਆ ਜਾਂਦੇ ਨੇ ਅਤੇ ਮੈਨੂੰ ਘੇਰ ਲੈਂਦੇ ਨੇ। ਮੈਂ ਉਹਨਾਂ ਨੂੰ ਕਹਿੰਦੀ ਹਾਂ ਮੈਂ ਇੱਕ ਨਜ਼ਮ ਲਿਖਣੀ ਹੈ, ਪਹਿਲਾਂ ਮੈਨੂੰ ਲਿਖ ਲੈਣ ਦਿਓ, ਫਿਰ ਮੈਨੂੰ ਖਾ ਲੈਣਾ। ਉਸ ਵੇਲੇ ਸ਼ੇਰ ਮੇਰੀ ਗੱਲ ਮੰਨ ਲੈਂਦੇ ਨੇ, ਮੇਰੇ ਹੱਥ ਖਾਲੀ ਨੇ। ਉਹ ਮੈਨੂੰ ਇੱਕ ਕਾਗਜ਼ 'ਤੇ ਕਲਮ ਦਿੰਦੇ ਹਨ। ਮੈਂ ਕੋਈ ਇਕੱਲਾ ਰੁੱਖ ਲੱਭਦੀ ਹਾਂ ਕਿਤੇ ਪਰਾਂ, ਜਿੱਥੇ ਕੁਝ ਦੇਰ ਇਕੱਲੀ ਬਹਿ ਸਕਾਂ। ਇੰਨੇ 'ਚ ਪਰਾਂ ਵਗਦੀ ਨਦੀ ਉੱਤੇ ਇੱਕ ਪੁਲ ਵਾਂਗ ਬਣਿਆ ਹੋਇਆ ਇੱਕ ਮਕਾਨ ਦਿਸਦਾ ਹੈ। ਮੈਨੂੰ ਜਾਪਦਾ ਹੈ ਮਕਾਨ ਖਾਲੀ ਹੈ। ਸ਼ੇਰਾਂ ਨੂੰ ਆਖਦੀ ਹਾਂ ਜੇ ਮੈਂ ਉੱਥੇ ਉਸ ਮਕਾਨ 'ਚ ਜਾ ਕੇ ਘੜੀ ਬਹਿ ਜਾਵਾਂ ਤੁਹਾਨੂੰ ਕੋਈ ਇਤਰਾਜ਼ ਤਾਂ ਨਹੀਂ? ਉਹ ਮੰਨ ਜਾਂਦੇ ਨੇ ਅਤੇ ਮੈਂ ਮਕਾਨ ਦੇ ਅੰਦਰ ਚਲੀ ਜਾਂਦੀ ਹਾਂ। ਵੇਖਦੀ ਹਾਂ ਮਕਾਨ ਖਾਲੀ ਹੈ। ਮੈਂ ਛੇਤੀ ਨਾਲ ਮਕਾਨ ਦਾ ਬੂਹਾ ਬੰਦ ਕਰ ਲੈਂਦੀ ਹਾਂ ਅਤੇ ਬਾਰੀਆਂ ਵੀ। ਫਿਰ ਸੋਚਦੀ ਹਾਂ ਇਸ ਤਰ੍ਹਾਂ ਸ਼ੇਰਾਂ ਤੋਂ ਤਾਂ ਬਚ ਜਾਵਾਂਗੀ ਪਰ ਅੰਦਰ ਭੁੱਖੀ ਤਰਿਹਾਈ ਮਰ ਜਾਵਾਂਗੀ। ਇੰਨੇ 'ਚ ਮਕਾਨ ਦੀ ਫਰਸ਼ ਉੱਤੇ ਨਿਗਾਹ ਪੈਂਦੀ ਹੈ, ਜਿੱਥੋਂ ਇੱਕ ਨਿੱਕੀ ਜਿਹੀ ਪੌੜੀ ਹੇਠਾਂ ਵਗਦੀ ਨਦੀ ਵੱਲ ਜਾਂਦੀ ਹੈ। ਸੋਚਦੀ ਹਾਂ ਇੱਥੋਂ ਦੀ ਹੇਠਾਂ ਉੱਤਰ ਕੇ ਨਦੀ ਦਾ ਪਾਣੀ ਪੀ ਲਵਾਂਗੀ, ਪਰ ਖਾਵਾਂਗੀ ਕੀ? ਇੰਨੇ 'ਚ ਨਾਲ ਲੱਗਦੇ ਕਮਰੇ ਦੇਖਦੀ ਹਾਂ ਜਿੱਥੇ ਬੜੇ ਹੀ ਸੱਜਰੇ ਫਲ ਪਏ ਹੋਏ ਨੇ। ਇੱਕ ਤਸੱਲੀ ਹੁੰਦੀ ਹੈ, ਪਰ ਸੋਚਦੀ ਹਾਂ ਇਹ ਫਲ ਆਖਰ ਕਿੰਨਾ ਚਿਰ ਲੰਘਾਉਣਗੇ? ਮੁੱਕ ਜਾਣਗੇ ਤਾਂ ਫਿਰ ਕੀ ਖਾਵਾਂਗੀ? ਇੰਨੇ 'ਚ ਹੋਰ ਕਮਰੇ ਦਿਸਦੇ ਹਨ ਜਿੱਥੇ ਫਰਸ਼ਾਂ ਤੋਂ ਲੈ ਕੇ ਛੱਤਾਂ ਤੱਕ ਸੁੱਕੇ ਮੇਵਿਆਂ ਦੇ ਅੰਬਾਰ ਲੱਗੇ ਹੋਏ ਹਨ। ਬੜੇ ਰੱਜੇ ਹੋਏ ਮਨ ਨਾਲ ਮੈਂ ਬੋਹੇ ਦੀਆਂ ਚੀਥਾਂ 'ਚੋਂ ਵੇਖਦੀ ਹਾਂ ਕਿ ਉਹ ਸ਼ੇਰ ਜਿਨ੍ਹਾਂ ਨੇ ਮਕਾਨ ਨੂੰ ਘੇਰਾ ਪਾਇਆ ਹੋਇਆ ਸੀ ਉੱਥੇ ਹੀ ਹਨ ਕਿ ਚਲੇ ਗਏ? ਵੇਖਦੀ ਹਾਂ ਹੁਣ ਉੱਥੇ ਕੋਈ ਸ਼ੇਰ ਵਗਿਆੜ ਨਹੀਂ, ਸਿਰਫ ਦੂਰ ਤੱਕ ਦਿਸਦਾ ਜੰਗਲ ਹੈ। ਇਸ ਤਕਦੀਰੀ ਸੁਪਨੇ ਨੂੰ ਸਮਝਣ ਵਾਲੀ ਹਾਲੇ ਮੇਰੀ ਉਮਰ ਨਹੀਂ ਸੀ ਹੋਈ। ਮੇਰਾ 16ਵਾਂ ਵਰਾ ਤਹਿਤ ਅੰਮ੍ਰਿਤਾ ਅੱਗੇ ਵੱਧਦੀ ਹੈ। 16ਵਾਂ ਸਾਲ ਆਇਆ ਇੱਕ ਅਜਨਬੀ ਵਾਂਗ ਮੇਰੇ ਕੋਲ ਆ ਕੇ ਵੀ ਇੱਕ ਵਿੱਥ 'ਤੇ ਖਲੋਤਾ ਰਿਹਾ।
मैं कदे चुप चाप उहदे वल तक छड़दी, उह कदे मुस्करा के मेरे वल वेख छड़दा। घर च बाप तो सिवाय कोई नहीं सी, ਉਹ ਵੀ ਲਿਖਾਰੀ ਬਾਪ ਜਿਹਨੇ ਸਾਰੀ ਰਾਤ ਜਾਗਣਾ ਲਿਖਣਾ ਅਤੇ ਫਿਰ ਸਾਰਾ ਦਿਨ ਸੌਣਾ। ਮਾਂ ਜਿਉਂਦੀ ਹੁੰਦੀ ਤਾਂ ਸ਼ਾਇਦ 16 ਸਾਲ ਹੋਰ ਤਰ੍ਹਾਂ ਆਉਂਦਾ, ਵਾਕਫਾਂ ਵਾਂਗ, ਸਹੇਲੀਆਂ ਦੋਸਤਾਂ ਵਾਂਗ, ਅੰਗਾਂ ਸਾਕਾਂ ਵਾਂਗ। ਪਰ ਮਾਂ ਦੀ ਗੈਰ ਹਾਜ਼ਰੀ ਨਾਲ ਜ਼ਿੰਦਗੀ 'ਚੋਂ ਬੜਾ ਕੁਝ ਗੈਰ ਹਾਜ਼ਰ ਹੋ ਗਿਆ ਸੀ। ਆਲੇ ਦੁਆਲੇ ਦੇ ਚੰਗੇ ਮਾੜੇ ਅਸਰਾਂ ਤੋਂ ਬਚਾਉਣ ਲਈ ਬਾਪੂ ਨੂੰ ਇਸੇ 'ਚ ਹਿਫਾਜ਼ਤ ਜਾਪੀ ਸੀ ਕਿ ਮੇਰਾ ਕੋਈ ਵਾਕਫ ਨਾ ਹੋਵੇ, ਨਾ ਕੋਈ ਸਕੂਲ ਦੀ ਕੁੜੀ, ਨਾ ਗੁਆਂਢ ਦਾ ਕੋਈ ਲੜਕਾ। 16 ਵਰ੍ਹਾ ਵੀ ਇਸੇ ਗਿਣਤੀ ਸ਼ਾਮਿਲ ਸੀ ਅਤੇ ਮੇਰਾ ਖਿਆਲ ਹੈ ਇਸ ਲਈ ਉਹ ਸਿੱਧੀ ਤਰ੍ਹਾਂ ਘਰ ਦਾ ਬੂਹਾ ਖੜਕਾ ਕੇ ਨਹੀਂ ਸੀ ਆਇਆ, ਚੋਰਾਂ ਵਾਂਗ ਆਇਆ ਸੀ। ਉਹ ਕਦੇ ਕਿਸੇ ਰਾਤ ਮੇਰੇ ਸਰਾਣੇ ਖੁੱਲ੍ਹੀ ਬਾਰੀ 'ਚੋਂ ਲੰਘ ਕੇ ਚੁੱਪ ਚਾਪ ਮੇਰੇ ਸੁਪਨੇ 'ਚ ਆ ਜਾਂਦਾ, ਜਾਂ ਕਦੇ ਦਿਨ ਵੇਲੇ ਜਦੋਂ ਮੇਰੇ ਬਾਪ ਨੂੰ ਸੁੱਤਿਆਂ ਵੇਖਦਾ ਤਾਂ ਉਹ ਘਰ ਦੀ ਕੰਧ ਟੱਪ ਕੇ ਆ ਜਾਂਦਾ ਅਤੇ ਮੇਰੇ ਕਮਰੇ ਦੀ ਗੁੱਟ 'ਚ ਲੱਗੇ ਹੋਏ ਨਿੱਕੇ ਜਿਹੇ ਸ਼ੀਸ਼ੇ 'ਚ ਆ ਕੇ ਬਹਿ ਜਾਂਦਾ। ਘਰ ਕਿਤਾਬਾਂ ਨਾਲ ਭਰਿਆ ਹੋਇਆ ਸੀ, ਬਹੁਤ ਸਾਰੀਆਂ ਕਿਤਾਬਾਂ ਦੀ ਫਿਜ਼ਾ ਧਾਰਮਿਕ ਸੀ, ਸਮਾਧੀ 'ਚ ਲੀ ਰਿਖੀਆਂ ਵਾਂਗ। ਪਰ ਕਈ ਤਵਾਰੀਖੀ ਕਿਤਾਬਾਂ ਦੀ ਫਿਜ਼ਾ ਇਹੋ ਜਿਹੀ ਵੀ ਸੀ ਜਿਨ੍ਹਾਂ 'ਚ ਕਿਸੇ ਮੇਨਕਾ ਜਾਂ ਉਰਵਿਸ਼ੀ ਦੇ ਆਉਣ ਨਾਲ ਰਿਖੀਆਂ ਦੀ ਸਮਾਧੀ ਟੁੱਟ ਜਾਂਦੀ ਸੀ। ਇਹ ਦੂਜੀ ਕਿਸਮ ਦੀਆਂ ਕਿਤਾਬਾਂ ਇਹੋ ਜਿਹੀਆਂ ਹੀ ਸਨ ਜਿਨ੍ਹਾਂ ਨੂੰ ਪੜ੍ਹਦਿਆਂ ਉਹਨਾਂ ਦੇ ਕਿਸੇ ਸਤਰ 'ਚੋਂ ਨਿਕਲ ਕੇ ਅਚਾਨਕ ਮੇਰਾ 16 ਵਰ੍ਹਾ ਮੇਰੇ ਸਾਹਮਣੇ ਆ ਖਲੋਤਾ ਸੀ। ਜਾਪਦਾ ਸੀ ਇਹ 16 ਵਰ੍ਹਾ ਵੀ ਕਿਸੇ ਅਪਸਰਾ ਦਾ ਰੂਪ ਸੀ ਜੋ ਮੇਰੇ ਸਿੱਧੇ ਸਾਦੇ ਬਚਪਨ ਦੀ ਸਮਾਧੀ ਭੰਗ ਕਰਨ ਲਈ ਕਦੇ ਅਚਾਨਕ ਮੇਰੇ ਸਾਹਮਣੇ ਆ ਖਲੋਂਦਾ ਸੀ। ਕਹਿੰਦੇ ਹਨ ਹਰ ਅਪਸਰਾ ਜੋ ਕਿਸੇ ਨਾ ਕਿਸੇ ਰਿਖੀ ਦੀ ਸਮਾਧੀ ਭੰਗ ਕਰਨ ਆਉਂਦੀ ਸੀ ਰਾਜਾ ਇੰਦਰ ਦੀ ਸਾਜਿਸ਼ ਹੁੰਦੀ ਸੀ। ਮੇਰਾ 16 ਵਰ੍ਹਾ ਵੀ ਜ਼ਰੂਰ ਰੱਬ ਦੀ ਸਾਜਿਸ਼ ਹੋਵੇਗੀ ਕਿਉਂਕਿ ਇਹਨੇ ਮੇਰੇ ਸੂਦੇ ਜੇ ਬਾਪ ਦੀ ਸਮਾਧੀ ਤੋੜ ਦਿੱਤੀ ਸੀ। ਮੈਂ ਨਜ਼ਮਾਂ ਲਿਖਣ ਲੱਗ ਪਈ ਸਾਂ ਅਤੇ ਹਰ ਨਜ਼ਮ ਮੈਨੂੰ ਵਰਜਿਤ ਖਾਹਿਸ਼ ਵਰਗੀ ਲੱਗਦੀ। ਕਿਸੇ ਰਿਖੀ ਦੀ ਸਮਾਧੀ ਟੁੱਟ ਜਾਏ ਤਾਂ ਭਟਕਣਾ ਦਾ ਸਰਾਪ ਉਹਦੇ ਪਿੱਛੇ ਪੈ ਜਾਂਦਾ ਹੈ, ਸੋਚਾਂ ਦਾ ਸਰਾਪ ਮੇਰੇ ਪਿੱਛੇ ਪੈ ਗਿਆ ਸੀ। ਪਰ 16 ਵਰ੍ਹੇ ਨਾਲ ਮੇਰਾ ਸੁਭਾਵਕ ਰਿਸ਼ਤਾ ਨਹੀਂ ਸੀ, ਚੋਰੀ ਦਾ ਸਾਕ ਸੀ। ਇਸ ਲਈ ਉਹ ਵੀ ਮੇਰੇ ਵਾਂਗ ਮੇਰੇ ਬਾਪ ਅੱਗੇ ਸਹਿਮ ਜਾਂਦਾ ਸੀ ਅਤੇ ਮੇਰੇ ਕੋਲੋਂ ਪਰਾਂ ਹੋ ਕੇ ਕਿਸੇ ਬੂਹੇ ਪਿੱਛੇ ਜਾ ਖਲੋਂਦਾ ਸੀ ਅਤੇ ਉਹਨੂੰ ਛੁਪਾਈ ਰੱਖਣ ਲਈ ਮੈਂ ਇੱਕ ਘੜੀ ਜਿਹੜੀ ਮਨ ਮਰਜ਼ੀ ਦੀ ਨਜ਼ਮ ਲਿਖਦੀ ਸਾਂ, ਦੂਜੀ ਘੜੀ ਪਾੜ ਦਿੰਦੀ ਸਾਂ ਅਤੇ ਬਾਪ ਦੇ ਸਾਹਮਣੇ ਫਿਰ ਸਿੱਧੀ ਸਾਦੀ ਅਤੇ ਆਗਿਆ ਕਰ ਬੱਚੀ ਬਣ ਜਾਂਦੀ ਸਾਂ। ਮੇਰੇ ਬਾਪ ਨੂੰ ਮੇਰੇ ਨਜ਼ਮਾਂ ਲਿਖਣ ਤੋਂ ਇਤਰਾਜ਼ ਨਹੀਂ ਸੀ ਬਲਕਿ ਕਾਫੀ ਰਦੀਫ ਦੀ ਗੱਲ ਮੈਨੂੰ ਮੇਰੇ ਬਾਪ ਨੇ ਸਿਖਾਈ ਸੀ। ਸਿਰਫ ਤਕਾਜ਼ਾ ਇਹ ਸੀ ਕਿ ਮੈਂ ਧਾਰਮਿਕ ਨਜ਼ਮਾਂ ਲਿਖਾਂ ਅਤੇ ਮੈਂ ਆਗਿਆਕਾਰ ਬੱਚੀ ਵਾਂਗ ਉਹੀ ਦੱਕਿਆਂ ਨੂੰ ਉਸੀ ਨਜ਼ਮ ਲਿਖ ਦਿੰਦੀ ਸਾਂ। ਇੰਝ 16 ਸਾਲ ਆਇਆ ਅਤੇ ਚਲਾ ਗਿਆ, ਜ਼ਾਰਾ ਤੌਰ 'ਤੇ ਕੋਈ ਘਟਨਾ ਨਹੀਂ ਵਾਪਰੀ। ਅਸਲ 'ਚ ਇਹ ਸਾਲ ਉਮਰ ਦੀ ਸੜਕ ਉੱਤੇ ਲੱਗਾ ਹੋਇਆ ਖਤਰੇ ਦਾ ਨਿਸ਼ਾਨ ਹੁੰਦਾ ਹੈ ਕਿ ਬੀਤੇ ਵਰ੍ਹਿਆਂ ਦੀ ਪੱਧਰੀ ਸੜਕ ਖਤਮ ਹੋ ਗਈ ਹੈ ਅਤੇ ਉੱਚੀ ਨੀਵੀਂ ਅਤੇ ਭਿਆਨਕ ਮੋੜਾਂ ਵਾਲੀ ਸੜਕ ਸ਼ੁਰੂ ਹੋਣੀ ਹੈ ਅਤੇ ਹੁਣ ਮਾਂ ਬਾਪ ਦੀ ਕਹਿਣੀ ਤੋਂ ਲੈ ਕੇ ਸਕੂਲ ਦੀਆਂ ਕਿਤਾਬਾਂ ਕੰਠ ਕਰਨ, ਉਪਦੇਸ਼ ਨੂੰ ਸੁਣਨ ਮੰਨਣ ਅਤੇ ਸਮਾਜਿਕ ਬਣਤਰ ਨੂੰ ਆਦਰ ਨਾਲ ਕਬੂਲਣ ਤੱਕ ਦੇ ਭੋਲੇ ਭਾਲੇ ਵਿਸ਼ਵਾਸ ਦੇ ਸਾਹਮਣੇ ਹਰ ਵੇਲੇ ਇੱਕ ਸਵਾਲੀਆ ਫਿਕਰ ਆਖ ਲਵੇਗਾ। ਇਸ ਵਰ੍ਹੇ ਜਾਣਿਆ ਪਹਿਚਾਣਿਆ ਸਭ ਕੁਝ ਤਨ ਦੇ ਕੱਪੜਿਆਂ ਵਾਂਗ ਪੀੜਾ ਹੋ ਜਾਂਦਾ ਹੈ, ਹੋਠ ਜ਼ਿੰਦਗੀ ਦੀ ਪਿਆਸ ਨਾਲ ਖੁਸ਼ਕ ਹੋ ਜਾਂਦੇ ਹਨ। ਅਸਮਾਨ ਦੇ ਤਾਰੇ ਜਿਨ੍ਹਾਂ ਨੂੰ ਸਪਤ ਰਿਸ਼ੀਆਂ ਦੀ ਸ਼ਕਲ ਵਿੱਚ ਵੇਖ ਕੇ ਦੂਰੋਂ ਪ੍ਰਣਾਮ ਕਰੀਦੀ ਸੀ, ਕੋਲ ਜਾ ਕੇ ਛੋਣ ਨੂੰ ਚੀ ਕਰਦਾ ਹੈ। ਆਲੇ ਦੁਆਲੇ ਅਤੇ ਦੂਰ ਨੇੜੇ ਦੀ ਹਵਾ 'ਚ ਇੰਨੀਆਂ ਮਨਾਈਆਂ ਅਤੇ ਇੰਨੇ ਇਨਕਾਰ ਹੁੰਦੇ ਹਨ ਅਤੇ ਇੰਨੀ ਮੁਖਾਲਫਤ ਕਿ ਸਾਵਾਂ 'ਚ ਅੱਗ ਸੁਲਗ ਪੈਂਦੀ ਹੈ। ਜਿਸ ਹੱਦ ਤੱਕ ਇਹ ਸਭ ਨਾਲ ਹੁੰਦਾ ਹੈ ਮੇਰੇ ਨਾਲ ਉਸ ਤੋਂ 3 ਗੁਣਾ ਵੱਧ ਹੋਇਆ। ਇੱਕ ਕਾਲੇ ਦੁਆਲੇ ਦੀ ਮੱਧ ਸ਼੍ਰੇਣੀ ਦੀ ਫਿੱਕੀ ਅਤੇ ਰਸਮੀ ਰਹਿਣੀ ਬਹਿਣੀ ਕਰਕੇ ਇੱਕ ਮਾਂ ਦੀ ਅਣਹੋਂਦ ਕਾਰਨ, ਹਰ ਵੇਲੇ ਮਨਾਈਆਂ ਦੀ ਵਲਗਣ ਕਰਕੇ ਅਤੇ ਇੱਕ ਬਾਪ ਦੇ ਧਾਰਮਿਕ ਆਗੂ ਹੋਣ ਦੀ ਹੈਸੀਅਤ 'ਚ ਮੇਰੇ ਉੱਤੇ ਵੀ ਅੱਤ ਦੀ ਸੰਜਮੀ ਹੋ ਕੇ ਰਹਿਣ ਦੀ ਪਾਬੰਦੀ ਕਰਕੇ
ਜਿਸ ਲਈ 16ਵੇਂ ਵਰੇ ਨਾਲ ਮੇਰੀ ਵਾਕਫੀ ਉਸ ਅਸਫਲ ਮੁਹੱਬਤ ਵਰਗੀ ਸੀ ਜਿਸ ਦੀ ਕਸਕ ਹਮੇਸ਼ਾ ਲਈ ਕਿਤੇ ਪਈ ਰਹਿੰਦੀ ਹੈ ਅਤੇ ਸ਼ਾਇਦ ਇਸੇ ਲਈ ਉਹ 16ਵਾਂ ਵਰਾ ਵੀ ਹੁਣ ਮੇਰੀ ਜ਼ਿੰਦਗੀ ਦੇ ਹਰ ਵਰੇ 'ਚ ਕਿਤੇ ਨਾ ਕਿਤੇ ਸ਼ਾਮਲ ਹੈ। ਇਹਦੇ ਰੋਹ ਦਾ ਪੂਰਾ ਰੂਪ ਮੈਂ ਉਸ ਤੋਂ ਬਾਅਦ ਕਈ ਵਾਰ ਵੇਖਿਆ, 1947 'ਚ ਦੇਸ਼ ਦੀ ਤਕਸੀਮ ਵੇਲੇ ਵੀ ਵੇਖਿਆ ਸੀ। ਸਿਆਸੀ ਅਤੇ ਮਜ਼ਹਬੀ ਕੀਮਤਾਂ ਕੱਚ ਦੇ ਭਾਂਡਿਆਂ ਵਾਂਗ ਟੁੱਟ ਗਈਆਂ ਸਨ ਅਤੇ ਉਹਨਾਂ ਦੀਆਂ ਕੰਕਰਾਂ ਲੋਕਾਂ ਦੇ ਪੈਰਾਂ 'ਚ ਵਿਛੀਆਂ ਹੋਈਆਂ ਸਨ। ਇਹ ਕੰਕਰਾਂ ਮੇਰੇ ਪੈਰਾਂ 'ਚ ਵੀ ਚੁੱਭੀਆਂ ਸਨ ਅਤੇ ਮੇਰੇ ਮੱਥੇ 'ਚ ਵੀ। ਜ਼ਿੰਦਗੀ ਦੇ ਮੂੰਹ ਨੂੰ ਵੇਖਣ ਦੀ ਪਟਕਣਾ 'ਚ ਮੈਂ ਉਸੇ ਤਪਸ਼ ਨਾਲ ਨਜ਼ਮਾਂ ਲਿਖੀਆਂ, ਜਿਹੜੀ ਤਪਸ਼ ਨਾਲ ਕੋਈ 16ਵੇਂ ਵਰੇ 'ਚ ਆਪਣੇ ਮਹਿਬੂਬ ਦਾ ਮੂੰਹ ਲੱਭਣ ਲਈ ਲਿਖਦਾ ਏ। ਅਤੇ ਇਸੇ ਤਰ੍ਹਾਂ ਫਿਰ ਗੁਆਂਢੀ ਦੇਸ਼ਾਂ ਦੇ ਹਮਲੇ ਵੇਲੇ, ਵੀਅਤਨਾਮ ਦੀ ਲੰਬੀ ਘਾਲਣਾ ਵੇਲੇ, ਚੈਕੋਸਲਵਾਕੀਆ ਦੀ ਮਜਬੂਰੀ ਵੇਲੇ, ਮੇਰਾ ਖਿਆਲ ਹੈ ਜਦ ਤੱਕ ਅੱਖਾਂ 'ਚ ਕੋਈ ਹੁਸੀਨ ਤਸੱਵਰ ਕਾਇਮ ਰਹਿੰਦਾ ਹੈ ਅਤੇ ਉਸ ਤਸੱਵਰ ਦੇ ਰਾਜ ਜੋ ਕੁਝ ਵੀ ਗਲਤ ਹੈ ਉਹਦੇ ਨਾਲ ਰੋਗ ਕਾਇਮ ਰਹਿੰਦਾ ਹੈ, ਉਦੋਂ ਤੱਕ ਮਨੁੱਖ ਦਾ 16ਵਾਂ ਵਰਾ ਵੀ ਕਾਇਮ ਰਹਿੰਦਾ ਹੈ। ਖੁਦਾ ਦੀ ਜ਼ਾਤ ਵਾਂਗ ਹਰ ਸੂਰਤ 'ਚ ਹੁਸੀਨ ਤਸੱਵਰ ਇੱਕ ਮਹਿਬੂਬ ਦੇ ਮੂੰਹ ਦਾ ਹੋਵੇ ਜਾਂ ਧਰਤੀ ਦੇ ਮੂੰਹ ਦਾ, ਇਹਦੇ 'ਚ ਫਰਕ ਨਹੀਂ। ਇਹ ਮਨ ਦੇ 16ਵੇਂ ਵਰੇ ਨਾਲ ਮਨ ਦੇ ਤਸੱਵਰ ਦਾ ਰਿਸ਼ਤਾ ਹੈ ਅਤੇ ਮੇਰਾ ਇਹ ਰਿਸ਼ਤਾ ਅਜੇ ਤੱਕ ਕਾਇਮ ਹੈ। ਖੁਦਾ ਦੀ ਜਿਸ ਸਾਜਿਸ਼ ਨੇ ਇਹ 16ਵਾਂ ਵਰਾ ਕਿਸੇ ਅਪਸਰਾ ਵਾਂਗ ਭੇਜ ਕੇ ਮੇਰੇ ਬਚਪਨ ਦੀ ਸਮਾਧੀ ਭੰਗ ਕੀਤੀ ਸੀ, ਉਸ ਸਾਜਿਸ਼ ਦੀ ਮੈਂ ਦੇਣਦਾਰ ਹਾਂ, ਕਿਉਂਕਿ ਉਸ ਸਾਜਿਸ਼ ਦਾ ਸੰਬੰਧ ਸਿਰਫ ਇੱਕ ਵਰੇ ਨਾਲ ਨਹੀਂ, ਮੇਰੀ ਉਮਰ ਨਾਲ ਹੈ। ਮੇਰੀ ਹਰ ਸੋਚ ਹੁਣ ਵੀ ਕੁਝ ਕੁਝ ਚਿਰ ਪਿੱਛੋਂ ਮੇਰੇ ਸਿੱਧੇ ਸਾਦੇ ਦਿਨਾਂ ਦੀ ਸਮਾਧੀ ਭੰਗ ਕਰਦੀ ਹੈ। ਸਬਰ ਸੰਤੋਖ ਨਾਲ ਜ਼ਿੰਦਗੀ ਦੀਆਂ ਗਲਤ ਕੀਮਤਾਂ ਨਾਲ ਕੀਤੀ ਹੋਈ ਸਲਾਹ ਉਸ ਸਮਾਧੀ ਵਾਂਗ ਹੁੰਦੀ ਹੈ ਜਿਹਦੇ 'ਚ ਉਮਰ ਆਕਾਰਥੀ ਚਲੀ ਜਾਂਦੀ ਹੈ ਅਤੇ ਮੈਂ ਖੁਸ਼ ਹਾਂ। ਮੈਂ ਸਮਾਧੀ ਦੇ ਚੈਨ ਦਾ ਵਰ ਨਹੀਂ ਪਾਇਆ, ਭਟਕਣਾ ਦੀ ਬੇਚੈਨੀ ਦਾ ਸਰਾਪ ਪਾਇਆ ਹੈ ਅਤੇ ਮੇਰਾ 16ਵਾਂ ਵਰਾ ਅੱਜ ਵੀ ਮੇਰੇ ਹਰ ਵਰੇ 'ਚ ਸ਼ਾਮਲ ਹੈ। ਸਿਰਫ ਹੋਣੇ ਦਾ ਮੂੰਹ ਅੱਜ ਵੀ ਨਹੀਂ ਰਿਹਾ, ਸਭ ਤੋਂ ਵੱਧ ਪਛਾਣ ਵਾਲਾ ਹੋ ਗਿਆ ਏ ਅਤੇ ਹੁਣ ਇਹਨੂੰ ਚੋਰੀ ਦੀ ਕੰਧ ਟੱਪ ਕੇ ਆਉਣ ਦੀ ਲੋੜ ਨਹੀਂ ਰਹੀ। ਇਹ ਹਰ ਮੁਖਾਲਫਤ ਨੂੰ ਸ਼ਰੇਆਮ ਚੀਰ ਕੇ ਆਉਂਦਾ ਹੈ, ਸਿਰਫ ਬਾਹਰੀ ਮੁਖਾਲਫਤ ਨੂੰ ਨਹੀਂ, ਮੇਰੀ ਉਮਰ ਦੇ 50ਵੇਂ ਵਰੇ ਦੀ ਮੁਖਾਲਫਤ ਨੂੰ ਵੀ ਚੀਰ ਕੇ ਆਉਂਦਾ ਹੈ ਅਤੇ ਉਹਦੀਆਂ ਸਭ ਅਲਾਮਤਾਂ ਹੁਣ ਵੀ ਉਸੇ ਤਰ੍ਹਾਂ ਹਨ। ਹੁਣ ਵੀ ਆਲੇ ਦੁਆਲੇ ਦਾ ਸਭ ਕੁਝ ਤਨ ਦੇ ਕੱਪੜਿਆਂ ਵਾਂਗ ਰੂਹ ਨੂੰ ਭੀੜਾ ਲੱਗਦਾ ਹੈ, ਹੋਂਠ ਜ਼ਿੰਦਗੀ ਦੀ ਪਿਆਸ ਨਾਲ ਖੁਸ਼ਕ ਹੋ ਜਾਂਦੇ ਹਨ, ਅਸਮਾਨ ਦੇ ਤਾਰਿਆਂ ਨੂੰ ਹੱਥ ਨਾਲ ਛੋਣ 'ਤੇ ਜੀ ਕਰਦਾ ਹੈ ਅਤੇ ਕੋਈ ਬੇਇਨਸਾਫੀ ਭਾਵੇਂ ਦੁਨੀਆ 'ਚ ਕਿਸੇ ਨਾਲ ਕਿਤੇ ਵੀ ਵਾਪਰੀ ਹੋਵੇ ਉਹਦੇ ਖਿਲਾਫ ਮੇਰੇ ਸਾਵਾਂ 'ਚ ਅੱਗ ਸੁਲਕ ਪੈਂਦੀ ਹੈ।